केंद्र सरकार वालों पंजाब नूं 3500 करोड़ का फंड जारी किया गया। इसकी जानकारी कैबिनेट मंत्री भारत भूषण आशू ने दी है। इस फंड जारी होने तो बाद कैबिनेट मंत्री भारत भूषण आशू ने पीयूष गोयल का भी धन्यवाद किया। उन्होंने कहना है कि इस दे नाल डिवेलपमेंट के काम होर भी होणगे अते केंद्र दे पंजाब दे रिश्ते होर भी मजबूत होणगे। तुसीं भी सुनो भारत भूषण आशू का यह बयान। दैनिक सवेरा देख रहे हो तुसीं ते मैं मसिंग दिगपाल। केंद्र सरकार दे वल्लों पिछले 10 महीनों तो 3500 करोड़ का जिहड़ा RDF फंड सी अते होर कई तरह के फंड से जिहड़े कि रोके गए सी, पर जिहड़े कैबिनेट मंत्री भारत भूषण आशू ने लगातार उन्होंने वल्लों मीटिंगां कीतियां जांदियां ने केंद्रीय मंत्रियों नाल। पिछले बीते दो दिन ही पहला वो दिल्ली दे विच केंद्रीय मंत्री पीयूष गोयल जी नाल मीटिंग करके आते हैं, मुलाकात करके आते हैं, उन्होंने नाल गलबात करते हैं। सर, तुहाडी मीटिंग होंदी है दो दिन पहला, जिहड़ा 3500 करोड़ का फंड सीगा पेंडिंग, वो कितना दे दिता गया ते कितना हुण बकाया रह गया? ये सारा 3500 का फंड अलग अलग हैड्स च सीगा दोस्त। तकरीबन RDF रुकया होया सी 1500 करोड़ के करीब, 1700 करोड़ साडा एडमिन चार्जिज और आड़तिया चार्जिज सीगे, और 350 करोड़ के करीब साडे कस्टडी मेनटेनेंस चार्जिज सीगे जिहड़े रुके हुए सी, वो सारे इकट्ठे रिलीज़ होए ने। तुसीं सारे जानते हो, सारे पंजाब वाले जानते हैं, जदों दा किसान एजिटेशन होया सीगा किसी ना किसी रूप में ये सारिया चीज़ा रुकदियाँ रही, पर साडे ऑफिसर ने काफ़ी मेहनत की और टाइम टू टाइम साडी पोलिटिकल लैवल ते डिस्कशन होंदी रही, और साडे CM कैप्टन अमरिंदर सिंह जी वो इंटरवीन करते रहे टैलीफोन ते हाईएसट लैवल ते, उन्होंने भी गलबात की। तो मैं बड़ा शुक्रगुजार हाँ, हूँ जिहड़ी साडी दो दिन पहला पीयूष गोयल जी नाल मीटिंग हुई सी, बड़ी फ्रूटफुल सी, तो उहदे बाद बड़े सकारात्मक नतीजे सामने आए ने। तो 3500 करोड़ रुपया तकरीबन साडा उहदे जो 1500 करोड़ रूरल डिवेलपमेंट का 10 महीने का वो रुकया होवे, रूरल डिवेलपमेंट इस मौके पर जो सरकार इलैक्शन वाल जा रही होवे तो रूरल एरिए की जिहड़ी डिवेलपमेंट है काफ़ी इफेक्ट होंदी है। तो हुण मैनूं लगता है डिवेलपमेंट का पेस होर वधेगा। पंजाब वर्गा छोटा सूबा जदों 3000 करोड़ उहदा पेंडिंग हो जाए तो अगे ही जिद्दां दे वित्ती हालात ने सूबे की डिवेलपमेंट पर बहुत असर पैंदा है, वित्ती सेहत पर बहुत असर पैंदा है। पर मैं धनवादी हाँ, पंजाब का जिहड़ा हक सीगा पंजाब नूं मिलिया है, मैं पीयूष गोयल जी का खास तौर पर धनवादी हाँ जिन्होंने बड़ा पॉजिटिव अप्रोच रखी है, तो जिथे उन्हां दा मैं धनवाद करदा। तो मैं उम्मीद भी करदा इहो जिहे स्टैप्स के नाल केंद्र ते जिहड़े स्टेट के रिश्ते थोड़े जे कमज़ोर होंदे जा रहे हैं दोबारा तो तकड़े होणगे, ते नाल जिहड़ी क्योंकि जिहड़ा फूड की प्रक्योरमेंट है असीं FCI और सेंटर गवर्नमेंट के बिहाफ ते करदे हाँ, जो जो सानू ट्रांसपेरेंसी लई अकाउंटेबिलिटी लई जो डायरेक्शन आंदियां होणगियां असीं इन बिन लागू करांगे और कोशिश करांगे, क्योंकि साडी जिहड़ी CCL हुंदी है वह किसानां दे वास्ते आंदी है, तो असीं अपने किसान वास्ते उहनूं वरतीए, कोई लीकेज ना होवे, तो जिहड़ा किसानां दा हक है वह किसानां नूं दिलवाईए। सर, किन्नी देर तुहाडी उहनां नाल मीटिंग हुंदी है, तो होर की गल्लां हुंदियां ने मीटिंग दे विच? ये गल्लां की हुंदियां, वह इहदे ही जिहड़े इशूज़ हुंदे ने जो लोकल अगले सीजन नू लैके इशूज़ होने हैं जा पिछले कुछ किते ना किते रिकवरेबल रहिंदे है, इन सारे इशूज़ नू लैके टाइम टू टाइम डिस्कस हुंदा रहिंदा उन्हां नाल। ते हुण जिहड़ी लास्ट मीटिंग सी उहदे नतीजे बहुत वधिया सामने आए ने, पंजाब सरकार नू 3500 करोड़ मिलिया है इन्हां हालातां च मिलिया जदों बहुत ज़्यादा जरूरत सीगी, मैं बहुत धन्नवादी हाँ उन्हां दा। ते होर बड़े इशूज़ हले पेंडिंग ने, उहदे वास्ते भी बड़ी पॉजिटिव सोच नाल अगे डील हो रही है, ਸਾਡੇ ਜਿਹੜੇ ਬਿਊਰੋਕਰੈਟਿਕ ਚੈਨਲਸ ਨੇ ਉਹ ਹਲੇ ਵੀ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਅਗਲੇ ਆਉਣ ਵਾਲੇ ਸੀਜ਼ਨ ਵਾਸਤੇ ਕਈ ਮੁਸ਼ਕਿਲਾਂ ਨੇ, ਗਨੀ ਬੈਗਸ ਦੀ ਮੁਸ਼ਕਿਲ ਹੈ, ਬੋਰੀਆਂ ਮਿਲ ਨਹੀਂ ਰਹੀਆਂ, ਪਿੱਛੇ ਬੰਗਾਲ ਦੇ ਵਿੱਚ ਫੈਕਟਰੀਆਂ ਪੂਰੇ ਪ੍ਰੋਡਕਸ਼ਨ ਪੂਰੀ ਨਹੀਂ ਹੈਗੀ, ਉਹਨਾਂ ਦੇ ਵਾਸਤੇ ਵੀ ਇਸ਼ੂ ਹੈ, ਆਖਰ ਪ੍ਰੋਕਿਓਰਮੈਂਟ ਹੋਣੀ ਹੈ ਤਾਂ ਕਿਸੇ ਬੋਰੀਆਂ 'ਚ ਹੀ ਪੈਣੀ ਹੈ, ਉਹਦੇ ਵਾਸਤੇ ਕਿਸ ਤਰੀਕੇ ਅੱਗੇ ਵਧਣਾ ਆ, ਯੂਜ਼ਡ ਬੈਗ ਦੀ ਪਰਮਿਸ਼ਨ ਲੈਣੀ ਹੈ, ਉੱਥੋਂ ਪਰਮਿਸ਼ਨ ਆਏਗੀ ਅਸੀਂ ਇੱਥੇ ਟੈਂਡਰ ਲਾਵਾਂਗੇ ਤਾਂ ਫਿਰ ਉਸ ਤਰੀਕੇ ਹੀ ਸ਼ੈਲਰ ਵਾਲਿਆਂ ਨੂੰ ਰਿਕੁਐਸਟ ਕੀਤੀ ਜਾਏਗੀ ਕੁਛ ਬੋਰੀਆਂ ਅਰੇਂਜ ਕਰਨ ਦੀ, ਤਾਂ ਸੋ ਸਾਰਾ ਸਿਸਟਮ ਹੀ ਚੱਲਦਾ ਰਹਿੰਦਾ। ਉਹਦੇ ਵਾਸਤੇ ਟਾਈਮ ਟੂ ਟਾਈਮ ਅਫਸਰਾਂ ਦੇ ਲੈਵਲ 'ਤੇ ਗੱਲਬਾਤ ਹੁੰਦੀ ਰਹਿੰਦੀ ਹੈ, ਅਤੇ ਅਗਰ ਕੋਈ ਪੋਲੀਟੀਕਲ ਜ਼ਰੂਰਤ ਹੁੰਦੀ ਹੈ ਇਨਵੋਲਵਮੈਂਟ ਦੀ, ਤਾਂ ਅਸੀਂ ਵੀ ਜਾ ਕੇ ਉੱਥੇ ਗੱਲਬਾਤ ਕਰਦੇ ਹਾਂ, ਮੈਂ ਵੀ ਜਾਂਦਾ ਅਤੇ ਪੀਯੂਸ਼ ਗੋਇਲ ਜੀ ਨਾਲ ਗੱਲਬਾਤ ਕਰਦਾ। ਪਰ ਹਾਲ ਦੀ ਕੜੀ ਹਾਂ, ਕਾਫੀ ਵੱਡੀ ਰਾਹਤ ਹੈ, ਜਿਹੜੇ ਸਾਡੇ ਰਿਕਵਰੇਬਲ ਸੀ ਉਹਨਾਂ 'ਚੋਂ ਬਹੁਤ ਵੱਡੇ ਇਸ਼ੂ RDF ਦਾ ਸੀਗਾ, ਕਾਫੀ ਚਿਰਾਂ ਤੋਂ ਤਕਰੀਬਨ 10 ਮਹੀਨੇ ਹੋ ਗਏ ਸੀ ਰੁਕਿਆ ਹੋਇਆ ਸੀਗਾ, ਉਹ ਸਾਨੂੰ ਮਿਲੇ ਹੈ ਪਿਛਲੇ ਸੀਜ਼ਨ ਦੇ ਜਿਹੜਾ ਲੰਘ ਕੇ ਗਿਆ ਉਹਦੇ ਐਡਮਿਨ ਔਰ ਆੜਤੀਆ ਚਾਰਜਿਸ ਸੀਗੇ 1700 ਕਰੋੜ ਸਾਡਾ ਆਪ ਦਾ, ਕਿਉਂਕਿ ਅਸੀਂ ਆੜਤੀਆਂ ਨੂੰ ਪੈਸੇ ਦੇ ਚੁੱਕੇ ਹਾਂ, ਅਤੇ ਸਾਨੂੰ ਮਹੀਨੇ ਦਾ 30-40 ਕਰੋੜ ਵਿਆਜ ਪੈਂਦਾ ਉੱਤੇ, ਅਤੇ ਲੋਸਿਸ ਸਟੇਟ ਨੂੰ ਸਹਿਣੇ ਪੈਂਦੇ ਆ,
इन्हां डिसीजनां दे नाल ਉਹ ਲੋਸਿਸ ਵੀ ਬਚਣਗੇ ਅਤੇ ਸਰਕਾਰ ਦੀ ਵਿੱਤੀ ਜਿਹੜੀ ਵਿੱਤੀ ਹਾਲਤ ਹੈ ਉਹ ਅੱਗੇ ਨਾਲੋਂ ਠੀਕ ਵੀ ਹੋਏਗੀ। ਕੋਈ ਹੋਰ ਵੀ ਫੰਡ ਪੈਂਡਿੰਗ ਰਹਿੰਦੇ ਨੇ ਜੀ, ਉਹਨਾਂ ਨੂੰ ਲੈ ਕੇ ਕੋਈ ਡਿਸਕਸ ਹੋਇਆ ਕਿ ਜਾਂ ਕੋਈ ਟੋਟਲੀ ਫੰਡ ਆ? ਇਸ਼ੂਜ਼ ਸਾਰੇ ਤਕਰੀਬਨ ਹੁਣ ਹੋਏ ਹੈ, ਪਰ ਹਾਂ ਕਾਫੀ ਚੀਜ਼ਾਂ ਹਲੇ ਵੀ ਪੈਂਡਿੰਗ ਨੇ, ਉਹ ਚੱਲ ਰਹੀਆਂ ਨੇ, ਉਹਨਾਂ ਦੀਆਂ ਫਾਈਲਾਂ ਪੋਜ਼ਿਟਿਵ ਡਾਇਰੈਕਸ਼ਨ 'ਚ ਮੂਵ ਹੋ ਰਹੀਆਂ, ਟਾਈਮ ਟੂ ਟਾਈਮ ਗੱਲਬਾਤ ਵੀ ਹੁੰਦੀ ਹੈ, ਜਿਹੜੇ ਕੋਈ ਪੇਪਰ ਲੋੜੀਂਦੇ ਆ ਮੰਗੇ ਜਾਂਦੇ ਆ ਅਸੀਂ ਪ੍ਰੋਵਾਈਡ ਵੀ ਕਰਦੇ ਹਾਂ, ਅਤੇ ਉਮੀਦ ਕਰਦੇ ਹਾਂ ਉਹ ਬਾਕੀ ਵੀ ਫੈਸਲੇ ਸਾਰੇ ਠੀਕ ਹੋਣਗੇ। ਅਕਸਰ ਕਿਹਾ ਜਾਂਦਾ ਸੀ ਜੀ ਪੰਜਾਬ ਸਰਕਾਰ ਅਤੇ ਕੇਂਦਰ ਦੀ ਸਰਕਾਰ ਹੈ ਜਿਹੜੀ ਕਿ ਪੰਜਾਬ ਨਾਲ ਵਿਤਕਰਾ ਕਰਦੀ ਹੈ, ਤਾਂ ਕਰਕੇ ਫੰਡ ਰੁਕ ਗਏ ਸੀ, ਪਰ ਹੁਣ ਜਿਹੜੀ ਕਿ ਮੀਟਿੰਗ ਹੈ ਕਾਫੀ ਪੋਜ਼ਿਟਿਵ ਰਹੀ ਹੈ, ਹੁਣ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਜਿਹਾ ਰਿਸਪੋਂਸ ਦੇਖਣ ਨੂੰ ਮਿਲੂਗਾ। ਬਿਲਕੁਲ, ਉਮੀਦ ਕਰਦੇ ਹਾਂ, ਕਾਫੀ ਉੱਥੇ ਰੁਝਾਨ ਪੰਜਾਬ ਲਈ ਪੋਜ਼ਿਟਿਵ ਹੈ। ਬਾਰ ਬਾਰ ਗੱਲਬਾਤ ਕਰਨ ਤੋਂ ਬਾਅਦ ਪੋਲੀਟੀਕਲ ਲੈਵਲ 'ਤੇ, ਥੱਲੇ ਬਿਊਰੋਕਰੈਟਿਕ ਲੈਵਲ 'ਤੇ ਅਸੀਂ ਕਾਫੀ ਚੀਜ਼ਾਂ ਜਿਹੜੀਆਂ ਵਿੱਚ ਵਹਿਮ ਸੀਗੇ ਉਹ ਦੂਰ ਕੀਤੇ ਨੇ, ਅਤੇ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਕਾਫੀ ਪ੍ਰੋਗਰੈਸ ਰਹੇਗੀ। ਸਰ ਜਿਵੇਂ ਪਿਛਲੀ ਵਾਰ ਦੇਖਣ ਨੂੰ ਮਿਲਿਆ ਸੀ ਜਿਹੜੀ ਕਿ ਆਪਣਾ ਮੰਡੀਆਂ ਦੇ ਵਿੱਚ ਬਾਰਦਾਨੇ ਦੀ ਕਮੀ ਪਾਈ ਗਈ ਸੀ, ਹੁਣ ਵੀ ਪੈੜੀ ਦੀ ਜਿਹੜੀ ਕਿ ਖਰੀਦ ਸ਼ੁਰੂ ਹੋਣ ਵਾਲੀ ਹੈ, ਕਿ ਹੁਣ ਤਾਂ ਨਹੀਂ ਕਿ ਕਿਸਾਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਊਗਾ, ਤਿਆਰੀਆਂ ਹੋਣ, ਕਿਉਂਕਿ ਹੁਣ ਤਾਂ ਫੰਡ ਵੀ ਮਿਲ ਚੁੱਕੇ, ਹੁਣ ਤਾਂ ਨਹੀਂ ਕਿਸੇ ਤਰ੍ਹਾਂ ਦਿੱਕਤ ਪਹੁੰਚਾਉਣੀ ਦਾ ਕਿਸਾਨਾਂ ਨੂੰ ਸਾਹਮਣਾ ਕਰਨਾ ਪਊਗਾ? ਇਹ ਫੰਡਾਂ ਦਾ ਉਹਦੇ ਨਾਲ ਕੋਈ ਰੋਲ ਨਹੀਂ ਰਹਿੰਦਾ, ਕਿਉਂਕਿ ਜਿਹੜਾ ਜੂਟ ਹੈ ਇਹ ਸਾਨੂੰ ਸੈਂਟਰ ਗਵਰਨਮੈਂਟ ਵੱਲੋਂ, ਜਿਹੜੀ ਟੈਕਸਟਾਈਲ ਮਿਨਿਸਟਰੀ ਹੈ ਉਹਨਾਂ ਵੱਲੋਂ ਹੀ, ਜੂਟ ਕਮਿਸ਼ਨਰ ਆਫ ਇੰਡੀਆ ਵੱਲੋਂ ਆਉਣਾ ਹੁੰਦਾ, ਉਹ ਅਲੱਗ ਤੋਂ ਉਹਦੇ ਵਾਸਤੇ ਲਿਮਿਟਸ ਹੁੰਦੀਆਂ, ਅਲੱਗ ਤੋਂ ਪੈਸਾ ਜਮ੍ਹਾਂ ਹੁੰਦਾ, ਪਰ ਪਿੱਛੇ ਜੂਠ ਹੈ ਹੀ ਨਹੀਂ। ਅਸੀਂ ਇਸ ਵਾਰ ਕੋਸ਼ਿਸ਼ ਕਰ ਰਹੇ ਹਾਂ ਪਹਿਲਾਂ ਤੋਂ ਹੀ ਇੰਤਜ਼ਾਮ ਕੀਤੇ ਰਹਿਣ। ਪਿਛਲੀ ਵਾਰ ਜਿਹੜੀ ਸਾਡੀ ਯੂਜ਼ਡ ਬਾਰਦਾਨੇ ਦੀ ਪਰਮਿਸ਼ਨ ਹੈ ਸਾਨੂੰ ਚੱਲਦੇ ਸੀਜ਼ਨ 'ਚ ਮਿਲੀ ਸੀਗੀ, ਅਤੇ ਉਦੋਂ ਬਾਅਦ ਅਸੀਂ ਉਹ ਆੜ੍ਹਤੀਆਂ ਨੂੰ ਕਰਿਆ ਸੀਗਾ, ਪਰ ਪਿਛਲੀ ਵਾਰ ਸਾਡੇ ਸੀਜ਼ਨ 'ਚ ਬੋਰੀਆਂ ਦੀ ਕਿਤੇ ਕਿੱਲਤ ਨਹੀਂ ਆਈ। ਹਾਂ, ਬੜੀ ਤੇਜ਼ੀ ਨਾਲ ਮੰਡੀ ਦੇ ਵਿੱਚ ਫਸਲ ਆਈ ਸੀਗੀ, ਪਰ ਅਸੀਂ ਇੱਕ ਇੱਕ ਦਾਣਾ ਬੜੇ ਟਾਈਮਲੀ ਔਰ ਟਾਈਮ ਬਾਊਂਡ ਤਰੀਕੇ ਨਾਲ ਚੁਣਿਆ, ਕਿਸੇ ਕਿਸਾਨ ਨੂੰ ਕੋਈ ਪੇਮੈਂਟ ਦੇ, ਕੋਈ ਲਿਫਟਿੰਗ ਦੇ ਕੋਈ ਪ੍ਰੋਬਲਮ ਆਉਣ ਨਹੀਂ ਦਿੱਤੀ, ਕਿਉਂਕਿ ਪਿਛਲੀ ਵਾਰ ਡਾਇਰੈਕਟ ਪੇਮੈਂਟ ਸੀਗੀ ਫਾਰਮਰਸ ਨੂੰ, ਚਾਹੇ ਅਸੀਂ ਆੜ੍ਹਤੀਆਂ ਵਿੱਚ ਰੈਲੇਵੈਂਟ ਰੱਖੇ ਸੀਗੇ, ਪਰ ਉਹ ਸਿਸਟਮ ਨਵਾਂ ਸੀਗਾ, ਉਸ ਸਿਸਟਮ ਦੇ ਰਾਹੀਂ ਅਸੀਂ ਕੋਸ਼ਿਸ਼ ਕੀਤੀ ਹਰੇਕ ਨੂੰ ਕੋਈ ਮੁਸ਼ਕਿਲ ਨਾ ਆਵੇ, ਅਤੇ ਕਾਮਯਾਬ ਵੀ ਰਹੇ ਹਾਂ। ਅਤੇ ਮੈਂ ਇਸ ਵਾਰ ਵੀ ਯਕੀਨ ਦਿਲਵਾਉਣਾ, ਜੋ ਕੈਪਟਨ ਸਾਹਿਬ ਦਾ ਵਾਅਦਾ ਰਹਿੰਦਾ ਕਿਸਾਨਾਂ ਨਾਲ ਔਰ ਪੰਜਾਬ ਦੇ ਲੋਕਾਂ ਨਾਲ, ਇੱਕ ਇੱਕ ਦਾਣਾ ਵੀ ਚੱਕਿਆ ਜਾਏਗਾ, ਉਹਦੀ ਵਾਜਬ ਕੀਮਤ ਅਦਾ ਵੀ ਕੀਤੀ ਜਾਏਗੀ ਔਰ ਟਾਈਮ ਬਾਊਂਡ ਤਰੀਕੇ ਨਾਲ ਕੀਤੀ ਜਾਏਗੀ। ਰਹੀ ਬੋਰੀਆਂ ਦੀ ਗੱਲ, ਇਸ ਵਾਰ ਅਸੀਂ ਟੈਂਡਰ ਹੁਣੇ ਤੋਂ ਹੀ ਫਲੋਟ ਕਰ ਦੇਣੇ, ਤਾਂ ਕਿ ਮੌਕੇ ਦੇ ਉੱਤੇ ਕੋਈ ਇਹੋ ਜਿਹੀ ਮੁਸ਼ਕਿਲ ਕਿਸੇ ਨੂੰ ਆਵੇ ਨਾ। ਸੋ ਇਸ ਸਮ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ, ਜਿਹਨਾਂ ਵੱਲੋਂ ਕਿਹਾ ਗਿਆ ਕਿ ਦੋ ਦਿਨ ਪਹਿਲਾਂ ਜਿਹੜੀ ਕਿ ਮੀਟਿੰਗ ਕੀਤੀ ਗਈ ਸੀ ਕੈਬਨਿਟ ਮੰਤਰੀ ਪੀਯੂਸ਼ ਗੋਇਲ ਜੀ ਨਾਲ, ਉਹ ਮੀਟਿੰਗ ਦੇ ਜਿਹੜੇ ਕਿ ਨਤੀਜੇ ਨੇ ਕਾਫੀ ਵਧੀਆ ਰਹੇ ਨੇ, ਅਤੇ ਕੇਂਦਰ ਦੇ ਵੱਲੋਂ ਹੁਣ ਜਿਹੜਾ ਕਿ 3500 ਕਰੋੜ ਦਾ ਜਿਹੜਾ ਕਿ ਫੰਡ ਹੈ ਉਹ ਪੰਜਾਬ ਨੂੰ ਜਾਰੀ ਕਰ ਦਿੱਤਾ ਗਿਆ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਅੱਗੇ ਜਿਵੇਂ ਇਲੈਕਸ਼ਨ ਵੀ ਆ ਰਹੇ ਨੇ, ਅਤੇ ਜਿਹੜੇ ਕਿ ਫੰਡ ਹੈ ਹੁਣ ਰੂਲਰ ਦੇ ਵਿੱਚ ਇਸਤੇਮਾਲ ਹੋਣਗੇ, ਅਤੇ ਲੋਕਾਂ ਨੂੰ ਇਸ ਦਾ ਫਾਇਦਾ ਮਿਲੇਗਾ। ਕੈਮਰਾ ਪਰਸਨ ਰੋਹਿਤ ਨਾਲ ਹਿੰਮਤ ਸਿੰਘ ਦਿਗਪਾਲ, ਦੈਨਿਕ ਸਵੇਰਾ, ਲੁਧਿਆਣਾ। ਅਲੀਸ਼ਾ ਬੇਗਮ, ਇੱਕ ਔਰਤ ਦਾ ਦੁੱਖ ਇੱਕ ਔਰਤ ਹੀ ਸਮਝ ਸਕਦੀ ਹੈ, ਰੂਹਾਨੀ ਅਤੇ ਕਾਲੀ ਸ਼ਕਤੀਆਂ ਦੀ ਮਾਲਕਣ, ਦੁਨੀਆ ਦਾ ਸਭ ਤੋਂ ਚਮਤਕਾਰੀ ਇਲਮ ਮੇਰੇ ਕੋਲ ਹੈ, ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ, ਕਾਲਾ ਇਲਮ ਕਰਨਾ ਅਤੇ ਤੋੜਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਬੁਰੇ ਸੁਪਨੇ, ਵਿਦੇਸ਼ ਯਾਤਰਾ, ਬੁਰੀ ਸੰਗਤ ਜਾਂ ਨਸ਼ਾ ਛੁਡਾਉਣਾ, ਬਿਮਾਰੀ 'ਚ ਦਵਾ ਨਾ ਲੱਗਣਾ, ਵਸ਼ੀਕਰਨ ਇੱਕ ਸੱਚਾਈ ਹੈ, ਵਸ਼ੀਕਰਨ ਕਰਵਾਓ, ਮਨ ਚਾਹ ਪਿਆਰ ਪਾਓ, ਕੀ ਤੁਹਾਡੀ ਕਿਸਮਤ 'ਚ ਲੋਟਰੀ ਦਾ ਯੋਗ ਹੈ ਜਾਂ ਨਹੀਂ, ਸੱਚਾਈ ਜਾਣੋ, ਲੋਟਰੀ ਨੰਬਰ ਪਾਓ, ਭਾਵੇਂ 649 ਹੋਵੇ ਜਾਂ ਲੋਟੋ ਮੈਕਸ, 11 ਘੰਟੇ 'ਚ ਕਰਵਾਓ ਹਰ ਪਰੇਸ਼ਾਨੀ ਦਾ ਹੱਲ ਘਰ ਬੈਠੇ, ਅਸ਼ਟਾਮ ਪੇਪਰ 'ਤੇ ਲਿਖ ਕੇ ਲਵੋ ਕੰਮ ਦੀ ਗਰੰਟੀ, ਜਾਂ ਕਹਿਣੇ ਤੋਂ ਬਾਹਰ ਹੈ ਤੁਰੰਤ ਸੰਪਰਕ ਕਰੋ, ਤੁਹਾਡੀ ਹਰ ਗੱਲ ਗੁਪਤ ਰੱਖੀ ਜਾਵੇਗੀ। ਅਲੀਸ਼ਾ ਬੇਗਮ।